ہاں جی، گوجرانوالہ سے جناب لائیو ہیں، میرا شوق ہے پلیٹ فارم سے اشفاق نصیر، یہ ایک میرے دوست ہیں، یہ بڑا ایشو ہے ہمارے پاس، ہمارے شوق میں فن کبوتر پر ہمارے حضرات ہیں جو ہماری ہوئے ہیں، ادھر میرے کو دوست ہیں کافی بیٹھے ہوئے، تو مجھے بڑی موقف آپ حضور نہ میڈیا پہ شیئر کریں تاکہ نہ کہ لوگ دور میں ہمارے اس پیغام کو دیکھیں، بلکہ یہ ہر جگہ پہ ہی موجود ہیں، میرے دوست بھی بڑے نا مجھے تصویریں واٹس ایپ کرتے ہیں، بڑے بڑے ٹاور اونچے جالوں کی، تو وہ کہتے ہیں کہ آپ بڑی پوسٹیں لگاتے ہیں، اس حوالے سے بھی ہماری پوسٹ لگائیں، چیری مار حضرات ہیں ہمارے شوق کو نہ خراب کر رہے ہیں، مطلب کہ ہم جو بھی شوق کے لیے کبوتر چھوڑتے ہیں یہ سارے پکڑ بھی لیتے ہیں اور دیتے بھی نہیں، ایک تو پھر ہو گیا، اچھا شوقین ہو گیا، یہ آپ کی آئی ڈی کو ہم بڑا دیکھتے ہیں، بڑے کام کرتی ہے، تو اس حوالے سے نا ہماری آپ نے اشفاق صاحب ضرور ہمارا پیغام دوستوں تک دیکھ، پہلے تو ان کا تعارف کریں گے آپ کے ساتھ، دیکھیں نا انہوں نے بالکل اویئرنیس دے رہے ہیں وہ سارے دوستوں کو کہ ملک کے اس نازک حالات میں ہم سارے دوستوں کے ساتھ، انہوں نے خصوصی ریکویسٹ کیا کہ ہم اپنا پیغام دینا چاہ رہے ہیں، کی نام ہے بھائی جان تھوڑا؟ وکاس، تسی بھی تھلے ہو گیا، کی نام ہے؟ ابو بکر، کی میسج دینا چاہتے ہو تسی؟ نا وہ میسج دینا پوتراں دا او بندے دا شوق خراب کردا ہے، اونوں چاہیے دا شوق کرنا، آپ بھی نعرے کرانا چاہیے دا، ہر بندے نال صلح کرے، صلح اتفاق نہ رہے، کسے نوں پریشان نہ کرے، بلکہ سارے واسطے کہہ سکتے جی، جن بھی بھن برا پنڈ دے وچ نا ساڈی کوشش اے وے ساڈے پنڈ تو وڈیرا آدمی ہوئے، ٹھیک ہے، 65 سالوں دی عزت عمر تے لہذا ساڈا وی شوق کرے تے آپ وی کرے، یہ انہوں نے چھڈ دو میرے بھائی نو، تسی سارے واسطے جن بھی شوق دے وچ بندے نے، جو ہمارا ایریا ہے ادھر مران کلونی والا یہ سب کے کبوتر پکڑتا ہے اور مہنگے پیسوں کے ساتھ، وہ بھی نہیں دیتا، پیسے لے کے واپس کر دیا، تو دی مہربانی ہے دوستوں، تسی یار دکھ بھری آواز سنتے میرے بھراواں دی جڑی ہے شوقین نے، سانو شوق کرن دے اپنے درد دا اظہار اس طرح کردے نے، ویکھو کہندے نے جناب تسی میڈیا دے بندے ہو، میڈیا چ ایہ وی چیز ہونی چاہیدی ہے کہ جڑا چڑی مار حضرات نے جڑے ساڈے نال تاون نہیں کردے، کبوتر پھڑ کے تے دیندے ہی نہیں، پیسہ لے کے دے دوں تے بڑی انہاں دی، لیکن وہ پیسہ لے کے بھی نہیں دیندے، بلکہ الٹے شوق دی خرابی دا باعث جاندے نے، ایک منگا چنگا تے اونوں وی نے کان پھڑائے، اونوں بڑا تنگ کیتا، سارے بھائیاں دی گل کرو، یہ چھڈ دیو انہاں نوں، جننے بھی تسی دسنا پلیٹ فارم تو کہ جناب گل تاں کرنا پے اودے کول اودے چھتے، ٹھیک ہے، تے اونوں زیادہ مسئلہ بنیا، ہاں جی، اور ایسے پریشان نہیں، جننے بھی ویکھو نا پاکستان ਤਾਂ ਦੇ ਕਰੀਬ ਦੋਸਤ ਹੈ ਰਹੇ ਨੇ ਚਾਹੀਦਾ ਅੰਜ ਕਹਿੰਦਾ ਛਿਰੀ ਮਾਰੀ ਛੱਡ ਦੇਣ ਅੱਛਾ ਕੰਮ ਕਰਨ ਆਪ ਵੀ ਸ਼ੌਂਕ ਕਰਾਂ ਅਗਰ ਉਹਨੂੰ ਸ਼ੌਂਕ ਕਰਨ ਦਾ ਮੌਕਾ ਦੇਣ ਸਾਡੀ ਕੋਸ਼ਿਸ਼ ਇਹ ਹੈ ਕਿ ਦੁਆ ਲਵੇ ਬਾਦੂਆ ਨਾ ਲਵੇ ਅਗਰ ਕਬੂਤਰ ਕਿਸੇ ਨੂੰ ਵਾਪਸ ਕਰੇਗਾ ਤੇ ਉਹਨੂੰ ਦੁਆ ਕਰਨ ਦੇ ਨਹੀਂ ਤੁਸੀਂ ਫੜ ਕੇ ਆਪੇ ਹੀ ਕਬੂਤਰ ਦੇਂਦੇ ਹੋ ਜਦੋਂ ਕਿਸੇ ਦਾ ਫੜ ਦੇ ਕਬੂਤਰ ਸੱਚਾ ਗਾਂਦਾ ਕਦੀ ਕਿਸੇ ਦਾ ਨਹੀਂ ਰੱਖਿਆ ਯਕੀਨ ਕਰ ਪਹਿਲੋ ਦੇ ਮੈਸੇਜ ਆ ਰਹੇ ਨਾ ਨਾ ਲੋਕ ਐ ਭਾਈ ਇੱਧਰ ਮਾਰੋ ਜ਼ਰਾ ਇੱਧਰ ਮਾਰੋ ਐ ਭਾਈ ਨੇ 50,000 ਰੁਪਏ ਐਂਟਰੀ ਭਰੀ ਇੱਧਰ ਇੱਧਰ ਦਾ ਕਰਿਆ ਇੱਧਰ ਕਰਾਇਆ ਸਾਡਾ ਦੋਸਤ ਚਾਰ ਕੱਪਾਂ ਵਿੱਚ ਅੱਛਾ ਤੇ 50,000 ਹੀ ਮੈਂ ਭਰਨੀ ਤੇ 500-500 ਰੁਪਏ ਸਾਡੀ ਦਿਹਾੜੀ ਹੈ ਕੀ ਨਾਮ ਹੈ ਭਾਈ ਜੀ ਤੁਹਾਡਾ ਅਲੀਸ਼ਾਨ ਜੱਟ ਸਾਹਿਬ ਨੇ ਹਾਂਜੀ ਇੱਕ ਮੈਸੇਜ ਹੈ ਵੀ ਇਸ ਨੂੰ ਪੋਜ਼ਿਟਿਵ ਤਰੀਕੇ ਨਾਲ ਲਾਓ ਮੇਰੇ ਦੋਸਤ ਜਿੰਨੇ ਦੇਖਦੇ ਪਏ ਇਸ ਵਕਤ ਲਾਈਵ ਮੈਂ ਵਾਪਸ ਜਾ ਰਿਹਾ ਸਾ ਤੇ ਇੰਨਾ ਕਿਹਾ ਸੀ ਇਸ਼ਫਾਕ ਭਾਈ ਜਾਨ ਤੁਸੀਂ ਨਾ ਤੁਹਾਡਾ ਸੀ ਫੇਸਬੁੱਕ ਤੇ ਦੇਖਣਾ ਤੁਸੀਂ ਬੜਾ ਅੱਛਾ ਕੰਮ ਕਰਦੇ ਹੋ ਲੇਕਿਨ ਅੱਛਾ ਕੰਮ ਤੇ ਹੈ ਵੀ ਨਾ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਓ ਕਿ ਜਿੰਨੇ ਦੋਸਤ ਹਜ਼ਰਾਤ ਨੇ ਮੈਨੂੰ ਬੜੇ ਜ਼ਿਆਦਾ ਵਿੱਚ ਨਾ ਵਟਸਐਪ 'ਤੇ ਅਤੇ ਮੈਸੇਂਜਰ 'ਤੇ ਆਉਂਦੇ ਨੇ ਕਿ ਤੁਸੀਂ ਸਾਡੀ ਪੋਸਟ ਕਿਉਂ ਨਹੀਂ ਕਿ ਜਦੋਂ ਸਾਡੀ ਆਵਾਜ਼ ਵੀ ਸੁਣੋ ਕਿਉਂਕਿ ਸਾਡਾ ਅੱਜ ਇਹ ਜਿਹੜਾ ਕੰਮ ਇਹਦਾ ਵੀ ਹੱਲ ਹੋਣਾ ਚਾਹੀਦਾ ਹੈ ਆਹ ਵੇਖ ਲਓ ਦੋਸਤ ਸਾਰੇ ਕਹਿੰਦੇ ਨੇ ਪਹਿਲੀ ਗੱਲ ਤੁਸੀਂ ਆਪ ਫੜ ਕੇ ਕਿਸੇ ਦਾ ਦਓਗੇ ਤੇ ਤੁਹਾਡਾ ਕੋਈ ਦੇਗਾ ਕਿਸੇ ਦਾ ਅਮਾਨਤ ਹੋਵੇ ਠੀਕ ਕਿਉਂਕਿ ਅਸੀਂ ਸ਼ੌਕ ਮਹਾਤਮ ਪੂਰੇ ਜਿੱਥੇ ਜਿੱਥੇ ਵੀ ਮੇਰੇ ਕਾਲ ਦੋਸਤ ਦੇਖਦੇ ਨੇ ਪਏ ਬਿਲਕੁਲ ਉਹ ਸਾਰਿਆਂ ਨੂੰ ਆਵਾਜ਼ ਹੈ ਕਿ ਜਿੱਥੇ ਤੁਹਾਡੇ ਇਰਦ ਗਿਰਦ ਅਗਰ ਦੋਸਤ ਅਹਿਬਾਬ ਹੈ ਨੇ ਜਿਹੜਾ ਸ਼ੌਕ ਬੁਰਾ ਸਾਡੇ ਸ਼ੌਕ ਦਾ ਮੁਜ਼ਾਰਾ ਕਰਦੇ ਨੇ ਮਤਲਬ ਕਿਸੇ ਦਾ ਸ਼ੌਕ ਖਰਾਬ ਕਰਦੇ ਨੇ ਕਬੂਤਰ ਫੜ ਕੇ ਨਹੀਂ ਦਿੰਦੇ ਸਾਡੇ ਸ਼ੌਕ ਦੇ ਇੱਥੋਂ ਦੇ ਲੋਕ ਸਾਨੂੰ ਕਬੂਤਰਬਾਜ਼ ਕਹਿੰਦੇ ਨੇ
ਕਿ ਅਸੀਂ ਇਹਨੂੰ ਬਦਲੀਏ, ਨਾ ਸਿਰਫ ਬਦਲੀਏ ਬਲਕਿ ਚਾਹੀਦਾ ਇਸ ਆਪਣੇ ਸ਼ੌਕ ਨੂੰ ਅੱਗੇ ਲੈ ਕੇ ਜਾਣਾ। ਇੱਕ ਮਰਾਨ ਭਾਈ ਮਰਾਨ ਭਾਈ ਨੂੰ ਭਾਈਆਂ ਵਾਸਤੇ ਜਿੰਨੇ ਵੀ ਸਾਡੇ ਸ਼ੌਕ ਦੇ ਵਿੱਚ ਨੇ ਸਾਡੇ ਸਖਤ ਚਿੜੀ ਪਾਣ ਉਹਨਾਂ ਦੀ ਗੱਲ ਕਰਨਾ ਕਿਉਂ ਜੀ ਉਹਨਾਂ ਨੂੰ ਅੱਲਾ ਨੂੰ ਹਦਾਇਤ ਹੈ ਹਦਾਇਤ ਦਾ ਵੇਖ ਕੇ ਉਹ ਨਾ ਸਿਰਫ ਦੋ ਸਾਲ ਸ਼ੌਕ ਕਰਨ ਬਲਕਿ ਵਾਪਸ ਹੋ ਹੈ ਭਾਈ ਨੇ ਇਹਨਾਂ ਬੜੀ ਅੱਛੀ ਕਾਰਗਰਦੀ ਕੀਤੀ ਇਹਨਾਂ ਦਾ ਕਾਰ ਬਹੁਤ ਚੰਗਾ ਹੈ ਕਾਰ ਦੇ ਕੇ ਆਈ ਠੀਕ ਠੀਕ ਕਾਰ ਭਾਈ ਆ ਜਿੰਨੀ ਛੇਤੀ ਹੋ ਸਕਦਾ ਚਲਾਓ ਲਓ ਸਰ ਇਹ ਵੇਖੋ ਮੇਰੇ ਭਾਈ ਸਨ ਹਾਂਜੀ ਚਲਾਉਣ ਦਾ ਮਕਸਦ ਇਹ ਸੀ ਕਿ ਰਿਕਾਰਡਿੰਗ ਕਾਲ ਨਹੀਂ ਚਲਾਣੀ ਹਾਂਜੀ ਮੀਡੀਆ ਦਾ ਕੰਮ ਇਹ ਨਹੀਂ ਕਿ ਅਸੀਂ ਵੱਡੇ ਵੱਡੇ ਲੋਕਾਂ ਨੂੰ ਜਾ ਕੇ ਹਾਰ ਆਮ ਹੈ ਵੇਖੋ ਮੇਰੇ ਲੋਕਲ ਭਾਈ ਨੇ ਇਹ ਮੁਕਾਮੀ ਸਤਾ ਦੇ ਨਾਲ ਨਿਕਲੀ ਮੁਹੱਲੇ ਦਾ ਸ਼ੌਕ ਕਰਦੇ ਨੇ ਮੈਂ ਜਾਣਦਾ ਸਾਹਿਬ ਉਹਨਾਂ ਕਿਹਾ ਜੀ ਸਾਡੀ ਆਵਾਜ਼ ਫ੍ਰੀ ਆਫ ਕਾਸਟ ਹੈ ਕਿਉਂ ਜੀ ਤੁਹਾਡੇ ਕੋਈ ਪੈਸਾ ਨਹੀਂ ਲਿਆ ਉਹਨਾਂ ਕਿਹਾ ਜੀ ਇਹ ਤੁਸੀਂ ਮੀਡੀਆ ਦਾ ਇਹ ਕੰਮ ਹੈ ਕਿ ਜ਼ਰੂਰੀ ਸਾਡੇ ਦਿੰਦਾ ਉਹਦੀ ਪੋਸਟ ਜਾਂ ਉਹਦੀ ਹਾਂ ਤੇ ਮੇਰਾ ਸ਼ੌਕ ਤੋਂ ਜਨਾਬ ਇਹ ਤੁਹਾਨੂੰ ਮੈਸੇਜ ਦੋਸਤਾਂ ਸਾਰਿਆਂ ਨੂੰ ਕਿ ਮੇਰੇ ਵਾਸਤੇ ਉਹ ਜਦ ਛੋਟਾ ਸ਼ੌਕੀਨ ਹੈ ਤੇ ਵੱਡਾ ਜਿੱਦੇ ਵੱਡੇ ਤੋਂ ਵੱਡਾ ਉਸਤਾਦ ਹੈ ਭਾਵੇਂ ਉਸ ਜ਼ਮਾਨ ਮਸ਼ਹੂਰ ਜ਼ਮਾਨਾ ਬੰਦਾ ਸਾਡੇ ਵਾਸਤੇ ਹਰ ਬੰਦੇ ਜਿਹੜੇ ਸਭ ਇੱਕ ਇੱਕ ਜੈਸੇ ਹੀ ਨੇ ਅਸੀਂ ਇੱਕ ਨਜ਼ਰ ਨੇ ਵੇਖਦੇ ਹਾਂ ਤੇ ਮੇਰੇ ਦੋਸਤਾਂ ਨੇ ਜ਼ਰੂਰ ਮੈਨੂੰ ਕਿਹਾ ਸੀ ਕਿ ਸਾਡਾ ਇੱਧਰ ਆ ਜਾ ਇੱਕ ਦਫਾ ਫੇਰ ਮੈਂ ਤੁਹਾਨੂੰ ਕਰ ਜਾ ਇਹ ਸਾਡੀ ਆਵਾਜ਼ ਜ਼ਰੂਰ ਤੁਸੀਂ ਸਾਰੇ ਦੋਸਤਾਂ ਤੱਕ ਪਹੁੰਚਾਓ ਤੇ ਮੈਂ ਜਨਾਬ ਵੇਖੋ ਜੇ ਦੀ ਛਾਤ ਤੇ ਸਬਜ਼ ਰੰਗ ਲੱਗਾ ਮੇਰੀ ਤੇ ਸਬਜ਼ ਹਰਾ ਲੱਗਾ ਤੇਰਾ ਭਾ ਕਿਹੜਾ ਹਰਾ ਜੀ ਭਾ ਪਾਉਣ ਆ ਕੀ ਆ ਰੰਗਾਂ ਦਾ ਕਹਤਾ ਪਵਾ ਰੰਗਾਂ ਦਾ ਖਾਸ ਕਿਆ ਰੱਖੀ ਜੇ ਆਪਣੇ ਆਧਾਰ ਪੈ ਐਂਟਰੀ ਦੇਣੀ ਤੇਰੀ ਮਿਹਰਬਾਨੀ ਮੈਨੇ ਸਾਰਿਆਂ ਦੋਸਤਾਂ ਨੂੰ ਕਹੋ ਜਿੰਨੇ ਵੀ ਪਾਕਿਸਤਾਨ ਜਿੰਨੇ ਵੀ ਭਾਈ ਨੇ ਦੋ ਤੰਗ ਦੂਸਰਿਆਂ ਨੂੰ ਕਰਦੇ ਨੇ ਖਾਸ ਕਰਕੇ ਸਾਰੇ ਮਹੱਲੇਦਾਰਾਂ ਦਾ ਧਿਆਨ ਰੱਖੀ ਤੇਰੀ ਮਿਹਰਬਾਨੀ ਪੁੱਤਰ ਫੜਿਆ ਆਪਣੀਆਂ ਦੁਆਵਾਂ ਲਈ ਯਾਰ ਠੀਕ ਹੈ ਜੀ ਤੇ ਪਿਆਰ ਤੇਰੀ ਮਿਹਰਬਾਨੀ ਕਿਸੇ ਪਾਕਿਸਤਾਨ ਜਿਹੜੀ ਜਗ੍ਹਾ ਦਾ ਜਿਸ ਇਲਾਕੇ ਦੇ ਵੀ ਬੰਦੇ ਨੇ ਹਾਂਜੀ ਸਾਰੇ ਉਹ ਤੁਹਾਡੀ ਆਵਾਜ਼ ਸੁਣਦੇ ਨੇ ਬੇਬੇ ਕਪੂਰ ਤੇ ਜਿੱਥੇ ਜਿੱਥੇ ਵੀ ਮੇਰਾ ਸਾਡੇ ਦੁਖੀ ਆਤਮਾ ਦੀ ਸਾਥ ਸੁਣ ਰਿਹਾ ਆਵਾਜ਼ ਤੁਹਾਡੀ ਮਿਹਰਬਾਨੀ ਜਿਹੜੇ ਜਿਹੜੇ ਭਾਈ ਕਬੂਤਰ ਫਾੜ ਕੇ ਘੁੱਟ ਜਾਂਦੇ ਨੇ ਕਮੋਰ ਵਾਲਾ ਫਾੜ ਦਿਓ ਨੰਬਰ ਵਾਲਾ ਫਾੜ ਦਿਓ ਅਮਾਨਤ ਦੇ ਤੌਰ ਤੇ ਨਾ ਦਿਓ ਪੈਸਾ ਨਾ ਲਾਓ ਅਗਲੇ ਨੂੰ ਤੰਗ ਵੀ ਨਾ ਕਰੋ ਅਕਸਰ ਪਿੰਡਾਂ 'ਚ ਦੇਖਣਾ ਲੋਕ ਫੋਨ ਕਰ ਕਰਕੇ ਪੈਸਾ ਦਿੰਦੇ ਵੀ ਨਹੀਂ ਫਾੜਦੇ ਕਰਦੇ ਮੈਸੇਜ ਬਲਕਿ ਜਿੰਨੇ ਦੋਸਤ ਦੇਖਦੇ ਨੇ ਬਲਕਿ ਜਿਹੜੇ ਬੰਦੇ ਕਰਦੇ ਨੇ ਅੱਲਾਹ ਤਾਲਾ ਨੂੰ ਹਦਾਇਤ ਦੇਣ ਤੇ ਸਾਡੇ ਸ਼ੌਕ ਨੂੰ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਅਤਾ ਫਰਮਾਓ।